एवरीवन, वेलकम और वेलकम बैक टू माय चैनल बीए सेमेस्टर 5 पंजाबी लिटरेचर दे इंपॉर्टेंट लॉन्ग क्वेश्चंस केड़े केड़े तैयार करके आप पेपर च जा सकते हैं। सो लास्ट ईयर भी 95% जेड़े लॉन्ग क्वेश्चन सी मेरे ही दिते क्वेश्चन दे विचों आए सी, इस बार भी चांस पूरे ने। सो फर्स्ट ऑफ ऑल क्वेश्चन च नाले पानी जेड़ा नाटक तुहानू लगे इहदा विषय वस्तु समस्या, ये क्वेश्चन जरूर पेपर च आउंदा हुंदा है। विषय वस्तु दे बारे लिखो, कलात्मक युक्तां दे बारे लिखो, पेशकारी युक्तां दे बारे लिखो, ठीक है, चरित्र चरित्रण चित्रण संबंधी आलोचनात्मक पक्ष लिखो। सो ये सारे क्वेश्चन बहुत ही इंपॉर्टेंट है, सिर्फ तीन ही क्वेश्चन तुसी पढ़ के जाने ने लोंग दे विच, विषय वस्तु पेशकारी युक्ता अते पात्र चित्रण या फिर चरित्र चित्रण दे विच इन्हां ने आलोचनात्मक अध्ययन किया, ठीक है। सो किन्ने पेज का करना है, 3 पेजा का क्वेश्चन जिहड़ा हैगा लोंग एनफ हुंदा। उस तो बाद नाटक की परिभाषा ते इसके तत्थ, नाटक का सुभाव, प्रकृति या फिर एदा महत्व, ठीक है, कुछ भी इतने मोल्ड करके लिखा आ सकता है। सुभाव आ गया तद भी यही, प्रकृति आ गई तद भी यही, महत्ता आ गया तद भी यही, ठीक है। उस तो बाद है नाटक अते रंगमंच किवें एक दूजे नाल जुड़े ने, रंगमंच तो नाटक तो बिना रंगमंच किवें अधूरा, कोई भी क्वेश्चन मोल्ड करके देंगे, ये क्वेश्चन इंपॉर्टेंट है, ठीक है। दोनों 3 क्वेश्चन हो, 2 क्वेश्चन है। उस तो बाद प्रसंग सहित व्याख्या, देखो प्रसंग सहित व्याख्या किधरों भी आ सकती है, लेकिन गुरुआं की जिहड़ी बाणी हैगी है, सो उहदे संबंध दे विच जिहड़ियां हैगियां कवितावां पुछियां जा सकतियां ने। विद्या विचारी तां परोपकारी, सतगुरु नानक प्रगटिया, जल की पीत पवन का थंबा, जगत में झूठी देखी प्रीत, बेड़ा बांध न सक्यो मोती ते मंदर उसरे, माए नी मैं कहनू आखा, पढ़िए गुनिए नाम सब सुनिए। सो ये मैनू इंपॉर्टेंट लगते हैं, लेकिन इस तो इलावा भी पढ़ के जाइयो, क्योंकि प्रसंग सहित व्याख्या ਦੋ ਪੁਛ ਪੁੱਛੀਆਂ ਜਾਂਦੀਆਂ ਨੇ, ਆਪਾਂ ਨੇ ਇੱਕ ਕਰਨੀ ਹੁੰਦੀ ਆ। ਪ੍ਰਸੰਗ ਸਹਿਤ ਵਿਆਖਿਆ ਦੇ ਵਿੱਚ ਤੁਸੀਂ ਜਿਹੜਾ ਹੈਗਾ ਸਿੰਪਲ ਨੋਰਮਲ ਜਿਵੇਂ ਆਪਾਂ 8ਵੀਂ 9ਵੀਂ ਤੋਂ ਕਰਦੇ ਹੀ ਆ ਰਹੇ ਹਾਂ, ਸੋ ਉੱਦਾਂ ਹੀ ਕਰਕੇ ਆਉਣਾ, ਕੁਛ ਜ਼ਿਆਦਾ ਪ੍ਰੋਬਲਮੈਟਿਕ ਚੀਜ਼ ਹੈ ਨਹੀਂ, ਤਾਂ ਇਸ ਕਰਕੇ ਜਿਹੜੀਆਂ ਇਹ ਪੋਇਮਸ ਵੀ ਤੁਸੀਂ ਪੜ੍ਹ ਸਕਦੇ ਹੋ, ਇਹ ਮੈਨੂੰ ਇੰਪੋਰਟੈਂਟ ਲੱਗਦੀਆਂ ਬਿਕੋਜ਼ ਹਰ ਸਾਲ ਪੇਪਰ 'ਚ ਰਿਪੀਟ ਹੁੰਦੀਆਂ, ਲੇਕਿਨ ਫਿਰ ਵੀ ਇਸ ਤੋਂ ਇਲਾਵਾ ਵੀ ਪੜ੍ਹ ਕੇ ਜਾਇਓ। ਪ੍ਰਸੰਗ ਸਹਿਤ ਵਿਆਖਿਆ ਕਿੱਧਰੋਂ ਵੀ ਆ ਸਕਦੀ ਆ, ਕਿਉਂਕਿ ਤੁਹਾਡੀਆਂ ਪੋਇਮਸ ਹੀ ਆਈ ਗੈਸ ਕਿ 100 ਦੇ ਕਰੀਬ ਹੋਣਗੀਆਂ। ਅਤੇ ਫਿਰ ਕੁਸ਼ਚਨ ਆਉਂਦਾ ਹੈ ਵਿਸ਼ਾ ਵਸਤੂ ਕਵਿਤਾ ਦਾ ਅਤੇ ਕਾਵਿ ਕਲਾ ਯੋਗਦਾਨ, ਤਾਂ ਮੈਂ ਤੁਹਾਨੂੰ ਕਹੂੰਗੀ ਕਿਉਂਕਿ ਇਹ ਜਿਹੜਾ ਕੁਸ਼ਚਨ ਹੈਗਾ ਇਸਦੇ ਵਿੱਚ ਇਹਨੂੰ ਆਪਾਂ ਸਕਿੱਪ ਕਰ ਸਕਦੇ ਹਾਂ, ਸਾਰੀਆਂ ਪੁਆਇੰਟਸ ਪੜ੍ਹਨ ਦੀ ਬਜਾਏ, ਸਾਰੀਆਂ ਦੇ ਕੇਂਦਰੀ ਭਾਵ ਵਿਸ਼ਾ ਵਸਤੂ ਕਰਨ ਦੀ ਬਜਾਏ ਆਪਾਂ ਕੀ ਕਰਦੇ ਹਾਂ ਇਹਨਾਂ ਦੇ ਬਾਰੇ, ਰਾਈਟਰਸ ਦੇ ਯੋਗਦਾਨ ਦੇ ਬਾਰੇ ਲਿਖ ਦਿੰਦੇ ਹਾਂ। ਕਿਤੇ ਕਿਤੇ ਇੰਪੋਰਟੈਂਟ ਹੈ, ਗੁਰੂ ਨਾਨਕ ਦੇਵ ਜੀ ਬਹੁਤ ਇੰਪੋਰਟੈਂਟ ਹੈ, ਇਹਨਾਂ ਦੇ ਬਾਰੇ ਤਾਂ ਆਪਾਂ ਸ਼ੁਰੂ ਤੋਂ ਹੀ ਪੜ੍ਹਦੇ ਆ ਰਹੇ ਹਾਂ, ਬਹੁਤ ਕੁਝ ਪਤਾ ਆਪਾਂ ਨੂੰ ਗੁਰੂ ਅਰਜਨ ਦੇਵ ਜੀ ਬਾਰੇ ਵੀ, ਭਗਤ ਨਾਮਦੇਵ ਜੀ ਨੇ ਇਹ ਕਾਫੀ ਦੇਰ ਤੋਂ ਆ ਨਹੀਂ ਰਹੇ, ਇਹ ਇਸ ਵਾਰ ਚਾਂਸਿਸ ਹੈਗੇ ਨੇ। ਦਮੋਦਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ, ਭਾਈ ਗੁਰਦਾਸ ਜੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ, ਸ਼ੇਖ ਫਰੀਦ ਬਹੁਤ ਹੀ ਜ਼ਿਆਦਾ ਇੰਪੋਰਟੈਂਟ, ਸ਼ਾਹ ਹੁਸੈਨ ਇਹ ਤਾਂ ਤੁਸੀਂ ਛੱਡਣੇ ਨਹੀਂ ਹੈਗੇ, ਔਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ, ਕਿਸੇ ਵੀ ਕੀਮਤ 'ਤੇ ਛੱਡਣੇ। ਇਹਨਾਂ ਦਾ ਕੰਟਰੀਬਿਊਸ਼ਨ ਸਾਹਿਤਿਕ ਯੋਗਦਾਨ ਕੀ ਹੈਗਾ, ਠੀਕ ਹੈ, ਇਹਨਾਂ ਦਾ ਕਲਾਤਮਕ ਯੋਗਦਾਨ ਕੀ ਹੈ, ਬਹੁਤ ਹੀ ਇੰਪੋਰਟੈਂਟ ਕੋਨਸੈਪਟ ਹੈ, ਠੀਕ ਹੈ, ਇਹ ਤੁਸੀਂ ਕਰ ਸਕਦੇ ਹੋ। ਅਤੇ ਇਹਨੂੰ ਤੁਸੀਂ ਸਕਿੱਪ ਕਰ ਸਕਦੇ ਬਿਕੋਜ਼ ਵਿਸ਼ਾ ਵਸਤੂ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਟਫ ਹੁੰਦਾ ਹੈ, ਸਾਰੀਆਂ ਦੀਆਂ ਸਾਰੀਆਂ ਪੋਇਮਸ ਦੇਖੋ ਤੁਹਾਨੂੰ ਪੜ੍ਹਨੀਆਂ ਪੈਣਗੀਆਂ, ਹੈ ਨਾ, ਇੰਨੀਆਂ ਪੋਇਮਸ ਪੜ੍ਹਨ ਦੀ ਬਜਾਏ ਤੁਸੀਂ ਇਹਨਾਂ ਨੂੰ ਕਰ ਸਕਦੇ ਬਿਕੋਜ਼ ਚੋਇਸ ਆਉਂਦੀ ਹੈ, ਠੀਕ ਹੈ। ਸਟਰਕਚਰ ਜਿਹੜਾ ਹੈ ਮੈਂ ਕੋਸ਼ਿਸ਼ ਕਰੂੰਗੀ ਕਿ ਤੁਹਾਨੂੰ ਪ੍ਰੀਵੀਅਸ ਈਅਰ ਦਾ ਦੇ ਦੇਵਾਂ, ਸੋ ਹੋਪ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।